ਘੋੜੇ ਵਰਗੀ ਫੁਰਤੀ ਕਿਸਾਨ ਵਰਗਾ ਜ਼ੋਰ ਬੁੱਕਦਾ ਹੀ ਆਉਂਦਾ ਪਤੰਦਰ ਕਹਿੰਦਾ ਹੈ ਕੋਈ ਹੋਰ। ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ 'ਚ। ਮੈਂ ਤੁਹਾਡਾ ਆਪਣਾ ਹੋਸਟ ਦੋ ਜਸ਼ਨ ਖਹਿਰਾ, ਤੁਸੀਂ ਦੇਖ ਰਹੇ ਹੋ ਵੀਡੀਓ ਯੂਟਿਊਬ ਚੈਨਲ ਅਤੇ ਫੇਸਬੁੱਕ ਪੇਜ ਇਹ ਫਾਰਮਰ ਟੱਚ। ਹਾਂਜੀ ਦੋਸਤੋ, ਕੀ ਹਾਲ ਚਾਲ ਆ, ਉਮੀਦ ਕਰ ਤੁਸੀਂ ਸਾਰੇ ਠੀਕ ਹੋਵੋਗੇ ਅਤੇ ਮੈਂ ਵੀ ਠੀਕ ਹਾਂ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ, ਨਿਊ ਹੋਲੈਂਡ ਦਾ। ਇਹ ਨਿਊ ਹੋਲੈਂਡ ਦਾ 5620 ਮਾਡਲ ਆ, 4-wheel ਟਰੈਕਟਰ ਆ। ਇਹਦੀ ਆਪਾਂ ਸਪੈਸੀਫਿਕੇਸ਼ਨ ਦੱਸਾਂਗੇ, ਪਰਫੋਰਮੈਂਸ ਦਿਖਾਵਾਂਗੇ ਤੁਹਾਨੂੰ ਅਤੇ ਡੀਜ਼ਲ ਦੀ ਖਪਤ ਬਾਰੇ ਦੱਸਾਂਗੇ। ਦੋਸਤੋ, ਇਹ ਟਰੈਕਟਰ ਜਿਹੜਾ ਹੈਗਾ 5620TX+ 4-wheel ਟਰੈਕਟਰ ਆ। ਜੇਕਰ ਇਸ ਇੰਜਣ ਦੀ ਗੱਲ ਕਰੀਏ ਤਾਂ S8065HP ਦਾ 4 ਸਿਲੰਡਰ 2300 RPM ਰੇਟਡ ਇਹਦਾ ਇੰਜਣ ਆ। ਦੋਸਤੋ, ਇਸ ਟਰੈਕਟਰ ਦੇ ਵਿੱਚ ਆਪਾਂ ਗੱਲ ਕਰੀਏ ਕੂਲਿੰਗ ਸਿਸਟਮ ਦੀ, ਜਿੱਦਾਂ ਕੂਲਿੰਗ ਵਾਟਰ ਕੂਲਡ ਸਿਸਟਮ ਇਹਦਾ ਸਿਸਟਮ ਆ। ਗੇਅਰਾਂ ਦੀ ਗੱਲ ਕਰੀਏ ਤਾਂ 3-speed 12 forward ਪਲੱਸ 3 reverse ਗੇਅਰ ਮਿਲਦੇ ਆ, ਪਾਰਟੀਕਲੀ ਸ਼ਿੰਕਰੋ ਮੈਸ਼ ਦੇ ਨਾਲ। ਕਲੱਚ ਦੀ ਗੱਲ ਕਰੀਏ ਤਾਂ ਡਬਲ ਕਲੱਚ ਵਿਦ ਇੰਡੀਪੈਂਡੈਂਟ ਕਲੱਚ ਲੀਵਰ ਅਲੱਗ ਤੋਂ ਮਿਲਦਾ। PTO ਪਾਵਰ ਦੀ ਗੱਲ ਕਰੀਏ ਤਾਂ 57 horsepower PTO ਪਾਵਰ ਪ੍ਰੋਡਿਊਸ ਕਰਦਾ ਇਹਦਾ ਇੰਜਣ PTO ਵਾਸਤੇ। ਜੇਕਰ ਇਸ ਏਅਰ ਫਿਲਟਰ ਦੀ ਗੱਲ ਕਰੀਏ ਤਾਂ ਡਰਾਈ ਟਾਈਪ ਡੂਲ ਐਲੀਮੈਂਟ ਦੇ ਨਾਲ ਏਅਰ ਫਿਲਟਰ ਆਉਂਦਾ ਗਾ। ਗੱਲ ਕਰੀਏ ਵਾਰੰਟੀ ਦੀ ਤਾਂ ਇਸ ਟਰੈਕਟਰ ਦੇ ਉੱਤੇ 6000 ਘੰਟੇ ਜਾਂ 6 ਸਾਲ ਦੀ ਵਾਰੰਟੀ ਮਿਲਦੀ ਆ। ਇਸ ਵਿੱਚ ਅਲਟੀਨੇਟਰ ਦੀ ਗੱਲ ਕਰੀਏ 55 ampere ਦਾ ਇਹ 'ਚ ਅਲਟੀਨੇਟਰ ਮਿਲਦਾ ਗਾ। ਦੋਸਤੋ, ਗੱਲ ਕਰਦਾ ਹੁਣ ਜੀ ਮੈਂ ਪਰਫੋਰਮੈਂਸ ਦੀ ਅਤੇ ਡੀਜ਼ਲ ਖਪਤ ਦੀ। ਦੋਸਤੋ, ਪਰਫੋਰਮੈਂਸ ਇਸ ਟਰੈਕਟਰ ਦੀ ਬਹੁਤ ਵਧੀਆ, 4-wheel ਹੋਣ ਦੇ ਕਰ ਚਾਹੀ ਚਾਰੇ ਪਾਸੇ ਇੱਕੋ ਹੀ ਪ੍ਰੋਪਰ ਕਰਦਾ ਗਾ, ਵਧੀਆ ਕੰਮ ਨਿਬੇੜਦਾ ਗਾ। ਗੱਲ ਕਰਦੇ ਹਾਂ ਗੇਅਰਾਂ ਦੀ ਤਾਂ ਇਹ ਗੇਅਰ ਪਹਿਲੇ ਮੀਡੀਅਮ ਅਤੇ ਦੂਸਰੇ ਮੀਡੀਅਮ ਦੋਨਾਂ ਗੇਅਰਾਂ 'ਚ ਲੱਗ ਰਹੀ ਹੈ। ਤੋਲਾ ਬਹੁਤ ਵਧੀਆ ਹੈਗਾ, 1500 ਚੱਕਰ 1400 ਵਿਚਾਲੀ ਰੱਖਿਆ ਹੈਗਾ, ਕੋਈ ਦਬਦਾ ਦੁਬਦਾ ਨਹੀਂ। 2 MB ਵਾਲਾ ਉਹ ਜਿਹੜੇ ਰਿਵਰਸੇਬਲ ਆ ਉਹ ਇਹਦੇ ਪਿੱਛੇ ਸੀ, ਪੂਰੀ ਡੂੰਘਾਈ ਦੇ ਨਾਲ ਜ਼ਮੀਨੋਂ ਤਿਆਰ ਕਰਕੇ ਦਿੰਦਾ, ਬਹੁਤ ਵਧੀਆ ਹੈਗਾ। ਗੱਲ ਕਰੀਏ ਸਲੈਂਸਰ ਦੀ, ਸਲੈਂਸਰ ਇਹ 'ਚ ਮੋਡੀਫਿਕੇਸ਼ਨ ਕੀਤੀ ਗਈ ਹੈ, ਪਾਈਪ ਵਾਲਾ ਸਲੈਂਸਰ ਲਾਇਆ, ਰੌਲਾ ਪਾਉ ਜਾਂ ਥੋੜ੍ਹਾ ਜ਼ਿਆਦਾ ਪਾਉਂਦਾ। ਵੈਸੇ ਤਾਂ ਟਰੈਕਟਰ ਦਾ ਇਹ ਸਾਇਲੈਂਟ ਹੀ ਚੱਲਦਾ ਗਾ। ਉਸ ਤੋਂ ਹੁਣ ਆਪਾਂ ਆਉਂਦੇ ਹਾਂ ਇਹਦੇ ਮੇਨ ਪੁਆਇੰਟ 'ਤੇ ਵੀ, ਇਹ ਡੀਜ਼ਲ ਦੀ ਖਪਤ ਕਿੰਨੀ ਕਰਦਾ ਇਹ ਪ੍ਰਤੀ ਘੰਟੇ ਦੀ, ਉਹ ਹੁਣ ਤੁਸੀਂ ਕਮੈਂਟਾਂ 'ਚ ਦੱਸਣਾ। ਮੈਂ ਇਹਦਾ ਇੱਕ ਮੇਨ ਆਈਡੀਆ ਤੁਹਾਨੂੰ ਦੱਸ ਦਿੰਦਾ ਵੀ ਇਹਨੇ 12 ਘੰਟਿਆਂ ਦੇ ਵਿੱਚ ਕਿੰਨਾ ਡੀਜ਼ਲ ਖਾਧਾ। ਉਸ ਤੋਂ 12 ਘੰਟਿਆਂ ਦੇ ਵਿੱਚ ਇਸ ਟਰੈਕਟਰ ਨੇ 65 ਲੀਟਰ ਤੇਲ ਖਾਧਾ। ਹੁਣ ਤੁਸੀਂ ਮੈਨੂੰ ਕਮੈਂਟਾਂ 'ਚ ਡਿਵਾਈਡ ਕਰਕੇ ਦੱਸਣਾ ਵੀ ਇਹਨੇ ਘੰਟੇ ਦਾ ਕਿੰਨੇ ਪ੍ਰਤੀ ਲੀਟਰ ਤੇਲ ਖਾਧਾ ਗਾ। ਦੋਸਤੋ, ਕੁੱਲ ਮਿਲਾ ਕੇ ਗੱਲ ਕਰੀਏ ਤਾਂ ਟਰੈਕਟਰ ਚਾਰੇ ਪੱਖਿਆਂ ਤੋਂ ਬਹੁਤ ਵਧੀਆ, ਬਹੁਤ ਵਧੀਆ ਕੰਡੀਸ਼ਨ ਆ, ਬਹੁਤ ਹੀ ਘੈਂਟ ਚੱਲਦਾ, ਕੰਮ ਕੁੰਮ ਵੀ ਵਾਸਤੇ ਬਹੁਤ ਵਧੀਆ। ਨਿਊ ਹੋਲੈਂਡ ਕੰਪਨੀ ਮੰਨੀ ਪ੍ਰਮੰਨੀ ਹੈ ਇਸ ਗੱਲਾਂ ਨੂੰ ਵੀ ਇਹਨਾਂ ਦੇ ਇੰਜਣ ਅਤੇ ਟਰੈਕਟਰ ਸਕਰੀਨ ਬਹੁਤ ਵਧੀਆ ਚੱਲਦੇ ਆ। ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟਾਂ ਦੇ ਵਿੱਚ ਆਪਣਾ ਸੁਝਾਅ ਜ਼ਰੂਰ ਦੇ ਦਿਆ ਕਰੋ। ਦੋਸਤੋ, ਚਾਹੇ ਨੈਗੇਟਿਵ ਕਮੈਂਟ ਹੀ ਮਾਰਦਾ ਕਰੋ, ਕੋਈ ਚੱਕਰ ਨਹੀਂ, ਪਰ ਕਮੈਂਟ ਕਰਦਿਆ ਕਰੋ, ਕੋਈ ਦਿੱਕਤ ਨਹੀਂ ਗੀ। ਤੁਹਾਡੇ ਕਮੈਂਟ ਆਪਾਂ ਨੂੰ ਸਿਰ ਮੱਥੇ ਆ, ਜੋ ਮਰਜ਼ੀ ਲਿਖ ਦਿਆ ਕਰੋ, ਕੋਈ ਚੱਕਰ ਨਹੀਂ ਇਸ ਗੱਲ 'ਚ, ਪਰ ਕਮੈਂਟ ਕਰ ਦਿਆ ਕਰੋ, ਮੈਨੂੰ ਦੱਸ ਦਿਆ ਕਰੋ ਵੀ ਕਿੱਥੇ ਕੋਈ ਕਮੀ ਰਹਿ ਗਈ। ਆਪਾਂ ਕਮੀਆਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ, ਤਾਂ ਕਿ ਅੱਗੇ ਤੋਂ ਕਹਿਣ ਦਾ ਮੌਕਾ ਨਾ ਮਿਲੇ। ਅੱਜ ਦੀ ਵੀਡੀਓ 'ਚ ਦੋਸਤੋ ਇੰਨਾ ਹੀ, ਮਿਲਦਾ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਜੈ ਹਿੰਦ, ਜੈ ਜਵਾਨ, ਜੈ ਕਿਸਾਨ।